ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਨਵੀਰ ਸਿੰਘ ਅਤੇ ਮੈਂ ਅੱਜ ਖੜ੍ਹਾ ਹਾਂ ਗਲੇਸਬੇ ਨੋਵਾ ਸਕੋਸ਼ੀਆ ਦੇ ਵਿੱਚ, ਜਿਹੜਾ ਕਿ ਇੱਕ ਕੇਪ ਬ੍ਰਿਟਨ ਆਈਲੈਂਡ ਆ। ਉਹਦੇ ਵਿੱਚ ਇਹ ਇੱਕ ਕਸਬਾ ਕਹਿ ਲਓ ਜਾਂ ਛੋਟਾ ਸ਼ਹਿਰ ਕਹਿ ਲਓ, ਗਲੇਸਬੇ, ਸਿਡਨੀ ਅਤੇ ਥੋੜ੍ਹੇ ਜਿਹੇ ਹੋਰ ਇਹਦੇ ਨਾਲ ਹੈਗੇ ਨੇ ਡੋਮੀਨੀਅਨ, ਬਹੁਤ ਛੋਟੇ ਛੋਟੇ ਸ਼ਹਿਰ ਲੱਗਦੇ ਨੇ। ਅਤੇ ਅਸੀਂ ਗਲੇਸਬੇ ਦੇ ਵਿੱਚ ਹਾਂ ਅਤੇ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਅਟਲਾਂਟਿਕ ਜਿਹੜਾ ਹੈਗਾ ਇਹ ਪ੍ਰੋਵਿੰਸ ਪੈਂਦਾ ਆ, ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਆਪਾਂ ਨੂੰ PR ਸੌਖੀ ਹੋ ਜਾਂਦੀ ਆ, ਪਰ ਇਹਦੇ 'ਚ ਇਹਦੇ ਫਾਇਦੇ ਵੀ ਬਹੁਤ ਨੇ, ਇਹਦੇ ਨੁਕਸਾਨ ਵੀ ਬਹੁਤ ਨੇ। ਮੈਂ ਤੁਹਾਨੂੰ ਫਾਇਦਿਆਂ ਦੇ ਤਾਂ ਚਲੋ ਤੁਸੀਂ ਬਹੁਤ ਯੂਟਿਊਬ 'ਤੇ ਵੀਡੀਓਜ਼ ਦੇਖ ਲਓਗੇ, ਪਰ ਮੈਂ ਤੁਹਾਨੂੰ ਨੁਕਸਾਨ ਜਿਹੜੇ ਨੇ ਆ, ਕੁਛ ਨੁਕਸਾਨ ਨਹੀਂ ਕਹਿ ਸਕਦੇ, ਤੁਸੀਂ ਕਹਿ ਸਕਦੇ ਵੀ ਥੋੜ੍ਹੇ ਜਿਹੇ ਇਹਦੀਆਂ ਜਿਹੜੇ ਕੁਛ ਡਾਊਨਗ੍ਰੇਡ ਚੀਜ਼ਾਂ ਨੇ ਉਹ ਆਪਾਂ ਕੀ ਦੇ, ਜਿਵੇਂ ਮਤਲਬ ਕਿ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਆ, ਕੁਛ ਲੋਕਾਂ ਨੂੰ ਸ਼ਾਂਤੀ ਪਸੰਦ ਆ, ਪਰ ਕੁਛ ਯੰਗਸਟਰ ਚਾਹੁੰਦੇ ਨੇ ਵੀ ਰੌਣਕ ਮੇਲਾ ਹੋਵੇ, ਹੈ ਨਾ, ਮਤਲਬ ਪ੍ਰੋਪਰ ਮਾਰਕੀਟ ਖੁੱਲ੍ਹੀ ਰਹੇ ਪ੍ਰੋਪਰ 10 ਵਜੇ ਤੱਕ। ਇੱਥੇ ਹੁਣ ਮਾਰਕੀਟਾਂ 7-8 ਵਜੇ ਤੱਕ ਬੰਦ ਹੋ ਜਾਂਦੀਆਂ ਨੇ। ਹੁਣ ਕੈਮਰਾਮੈਨ ਜਿਹੜੇ ਨੇ ਤੁਹਾਨੂੰ ਥੋੜ੍ਹਾ ਘੁੰਮਾ ਕੇ ਦਿਖਾਉਣਗੇ ਵੀ ਦੇਖੋ ਮਾਰਕੀਟ ਹੈ, ਹੁਣ ਇਹ ਪੂਰੀ ਕਲੋਜ਼ ਪਈ ਆ, ਠੀਕ ਆ ਨਾ, ਸਾਰੀ ਸ਼ਾਂਤੀ ਆ। ਤੁਸੀਂ ਦੇਖੋਗੇ ਆਹ ਬੱਸ ਸਟੋਪ ਆ, ਇੱਥੇ ਮੇਨ ਖਾਲੀ ਇਹਦੇ, ਅਤੇ ਇੱਥੇ ਅਸੀਂ ਆ, ਮਤਲਬ ਇਹ ਮੇਨ ਜਿਹੜਾ ਡਾਊਨ ਟਾਊਨ ਆ ਛੋਟਾ, ਚਲੋ ਸ਼ਹਿਰ ਵੀ ਛੋਟਾ ਆ। ਅਤੇ ਗੱਲ ਕਰਾਂ ਝੰਡਿਆਂ ਦੀ, ਇਹ ਆਪਣੇ ਕੈਨੇਡਾ ਦਾ ਝੰਡਾ ਆ, ਪਿੱਛੇ ਉੱਧਰ ਨੋਵਾ ਸਕੋਸ਼ੀਆ ਪ੍ਰੋਵਿੰਸ ਦਾ ਝੰਡਾ, ਲੈਫਟ ਦੇ ਬਿਲਕੁਲ ਐਕਸਟ੍ਰੀਮ ਲੈਫਟ ਅਤੇ ਸੈਂਟਰ ਵਿੱਚ ਕੈਨੇਡਾ ਦਾ ਤੁਹਾਨੂੰ ਪਤਾ ਹੀ ਆ। ਅਤੇ ਨਹੀਂ ਪਤਾ ਉਹ ਮੈਂ ਤੁਹਾਨੂੰ ਜਲਦੀ ਦੱਸ ਦੂੰਗਾ ਆਉਣ ਵਾਲੀ ਵੀਡੀਓਜ਼ ਦੇ ਵਿੱਚ। ਅਤੇ ਬਸ ਇਹੀ ਅੱਜ ਦੀ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਛੋਟੇ ਸ਼ਹਿਰਾਂ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਬਸ ਇਹ ਦੇਖ ਕੇ ਆਉਣਾ ਇੱਥੇ ਕਿ ਇੱਥੇ ਸ਼ਾਂਤੀ ਆ, ਰੌਣਕ ਨਹੀਂ ਹੈਗੀ, ਜ਼ਿਆਦਾ ਕਰਾਊਡ ਹੀ ਨਹੀਂ ਹੈਗਾ, ਅਤੇ ਨਾ ਮਾਰਕੀਟਸ ਵੀ ਜਲਦੀ ਬੰਦ ਹੋ ਜਾਂਦੀਆਂ, ਅਤੇ ਜ਼ਿਆਦਾ ਸੋਰਸ ਵੀ ਨਹੀਂ ਹੈਗਾ, ਇਹੀ ਚੀਜ਼ਾਂ ਦਾ। ਬਾਕੀ ਚਲੋ ਅਗਲੇ ਆਉਣ ਵਾਲੀ ਵੀਡੀਓ ਦੇ ਵਿੱਚ ਹੋਰ ਚਰਚਾ ਕਰਾਂਗੇ। ਥੈਂਕ ਯੂ, ਧੰਨਵਾਦ, ਸਤਿ ਸ਼੍ਰੀ ਅਕਾਲ।